डीजीपी नार साहब, देखो इन्होंने, देखो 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 कल दी फिरोजपुर रैली तो वापस आए नरिंदर नागपाल जो के फट्टड़ हन। उन्हां दा हाल चाल पुछण लई अज बीजेपी प्रदेश अध्यक्ष अश्विनी शर्मा, हलका इंचार्ज हरजीत सिंह गरेवाल दे नाल पार्टी दे होदेदार अते वर्कर उन्हां नूं मिलण लई हॉस्पिटल पहुंचे। नमस्कार, मैं तुहाडा अपना जतेंद्र लक्की तुहाडे अपने न्यूज़ चैनल लाइव इंडिया न्यूज़ 24 ते। इस टाइम असी खड़े हाँ एपी जैन हॉस्पिटल विच जिथे कि बीजेपी दे कुछ आगुआ ते फिरोजपुर रैली ते हमला होने तो बाद अज इत्थे दाखिल हैं, जेड़े कि कल अपना पीएम मोदी दी रैली विच उत्थे गए सीगे। अपने इत्थों दी पूरा बसां भर के ते अपने नाल कार्यकर्ता लैके, लेकिन उत्थे कुछ हमला होने तो बाद अज इत्थे ओह एपी जैन हॉस्पिटल इस दाखिल हैं। उन्हां नाल असी गलबात करांगे ते नाल नाल असी उन्हां कोल पुछांगे कि कल उत्थे एक्चुअली होया क्या, क्योंकि ओह उत्थे बिल्कुल पीएम साहब दे बिल्कुल नाल ही मौजूद सीगे ते की रहा उत्थे, असी इस बारे थानू पूरी जानकारी देवांगे। आओ थानू लै चलदे आ अपना नागपाल जी कोल, उन्हां कोल पुछदे आ कल दी रैली दा क्या रहा। कुछ नहीं करे जिम्मे असी धक्का करते, उन्होंने पिछू आके ठा जिम्मे पंसद बंदे का सारे जोर मारे पूरा जिन्हें जेडे मूहरे आए उन्होंने मतलब सिर दे मेरा नाम नरिंदर कुमार नागपाल। मैं पूर्व जिला अध्यक्ष और एट प्रेजेंट प्रदेश कार्यकारिणी सदस्य पंजाब। तो कल जो मोदी साहब की एक रैली सी अपना फिरोजपुर, इतों काफ़ी संख्या में तुहाडे नाल कार्यकर्ता गए तो तुसी उत्थे मौजूद सीगे, तां मतलब क्या रहा? इस तरह हैगा, असी ना जदों इतों चले हैं चल के जदों फिरोजपुर पहुँचने वाले थे, फिरोजपुर तो पहला 10-12 किलोमीटर पहला प्यार सिंह वाला पिंड है जिथे असी एक साइड तो असी जा रहे, दूजी साइड तो मोदी जी जा रहे, जिहड़ा VIP रूट बनाया सी। जिथे मोदी जी जदों प्यार सिंह वाला पहुंचे तो उत्थे अगे किसानां ने, किसान नहीं सीगे, कांग्रेस के गुंडे सीगे जिहड़े 40-50 बंदे सीगे, ज़्यादा नहीं सीगे, और उन्हां दे नाल 500 बंदा उन्हां दे नाल जिहड़ी पुलिस खड़ी सी। जिहड़ी मोदी जी दी जिहड़ी गड्डियां उन्होंने वापस करवाइया भी सुरक्षा वे नाल जाना ठीक नहीं है, 15-20 मिनट मोदी जी उत्थे खड़े हैं गड्डियां दे, थोड़े मैं वीडियो भेजांगा। असी उन्होंने मोदी जी मुर्दाबाद, असी जिंदाबाद के नारे लाने शुरू करते, मोदी जी जिंदाबाद जिंदाबाद। जदों मोदी जी वापस मुड़ के गए असी रैली से जाना शुरू करता, सानू पुलिस ने रोक लिया, कहते तुसी जा नहीं सकते। असी अभी क्यों नहीं जा सकते? कहते जी अगे किसान बैठे ने, थोड़ा झगड़ा हो जाएगा। असी अभी असी झगड़ा नहीं करना है, असी साड़ी भारतीय जनता पार्टी की रैली है, साढ़े प्रधानमंत्री आ रहे हैं तो असी अपनी रैली जाना सूँ जान दौ। वह कहते नहीं जाना। अभी तुम पिछे जाम देखो कि जाम लग गया, 10 किलोमीटर जोड़ा है जाम लग गया बसा का। अगर जो 10 किलोमीटर जसा सगिया अगर वो आदि तो रैली का जोड़ा साडा कट सगा वह महारैला बनना सगा। इन्होंने सोची समझी सहजत दे सहज DGP ने, CM की जी सरकार ने, CM चन्नी की हदायत के उत्ते इन्होंने सारी प्ली प्लानिंग करके उन्होंने रैली में रोकण की कोशिश की है भी रैली कामयाब ना हो। असी पुलिस वालों बार बार बेनती की भी सानू जान दो, देखो कट कि हो। जदों उत्थे असी जोर लाया इस जाण वास्ते, पुलिस ने तो लाठीचार्ज की जोड़े गुंडे खड़े थे, गुंडियां तो भी साढ़े लाठीचार्ज कराई,
ਸਾਡੇ ਤਕਰੀਬਨ 9-10 ਬੰਦਿਆਂ ਦੇ ਜਿਹੜੇ ਸਿਰੇ ਦੇ ਉੱਤੇ ਡਾਂਗਾ ਵੱਜੀਆਂ ਨੇ ਸਾਡੇ ਸਿਰ ਤੇ ਚੋਟ ਆਈ ਆ ਤੇ ਜਿਸ ਤਰ੍ਹਾਂ ਕਿ ਕੱਲ ਦੀ ਰੈਲੀ 'ਚ ਵਾਪਿਸ ਯੂ ਟਰਨ ਲੈਣ ਤੋਂ ਬਾਅਦ ਮੋਦੀ ਸਾਹਿਬ ਥੈਂਕ ਯੂ ਬੋਲ ਕੇ ਗਏ ਇਸ ਸ਼ਬਦ ਦਾ ਕਿਸ ਤਰ੍ਹਾਂ ਤੁਸੀਂ ਦੇਖੋ ਇਹਨਾਂ ਦੀ ਸਾਜ਼ ਸੀਗੀ ਬਹੁਤ ਤਕੜੀ ਸਾਜ਼ ਸੀਗੀ ਇੱਕ ਦੇਸ਼ ਦੇ ਪ੍ਰਾਈਮ ਮਿਨਿਸਟਰ ਦਾ ਰੂਟ ਜਿਹੜਾ ਹੈਗਾ ਰੂਟ ਦੇ ਉੱਤੇ ਚਿੜੀ ਨਹੀਂ ਫਟਕ ਸਕਦੀ ਹੈਗੀ ਇੱਕ ਸੀਐਮ ਦਾ ਰੂਟ ਹੋਵੇ ਨਾ ਸੀਐਮ ਦੇ ਰੂਟ ਦੇ ਉੱਤੇ ਵੀ ਚਿੜੀ ਨਹੀਂ ਫਟਕ ਸਕਦੀ ਇੱਕ ਪੀਐਮ ਦੇ ਰੂਟ ਦੇ ਉੱਤੇ ਧਰਨਾ ਲਵਾ ਦੇਣ ਧਰਨਾ ਲਵਾ ਕੇ ਅਟੈਕ ਕਰਾਉਣ ਵਾਲੀ ਗੱਲ ਇਸ ਤੋਂ ਵੱਡੀ ਮਾੜੀ ਗੱਲ ਪੰਜਾਬ ਸਰਕਾਰ ਵਾਸਤੇ ਸ਼ਰਮ ਵਾਲੀ ਗੱਲ ਹੈਗੀ ਹੈ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਉਰੇ ਗਵਰਨਰ ਰਾਜ ਰਾਸ਼ਟਰਪਤੀ ਰਾਜ ਲੱਗਣਾ ਚਾਹੀਦਾ ਉਰੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈਗੀ ਸਿੱਧੇ ਸਿੱਧੇ ਤੁਸੀਂ ਪੰਜਾਬ ਸਰਕਾਰ ਨੂੰ ਮੁੱਦਾ ਬਣਾ ਰਹੇ ਹੋ ਕਿ ਉਹਨਾਂ ਦੀ ਸ਼ਹਿ ਤੇ ਹੋਇਆ ਬਿਲਕੁਲ ਇਹ ਪੰਜਾਬ ਸਰਕਾਰ ਦੀ ਸ਼ਹਿ ਤੇ ਹੋਇਆ ਡੀ ਜੀ ਪੀ ਦੀ ਇਨਵੋਲਵਮੈਂਟ ਨਾਲ ਹੋਇਆ ਜਿਹੜੇ ਸਾਡੇ ਦੇ ਹਮਲੇ ਦੀ ਨਹੀਂ ਇਹ ਦਰਅਸਲ ਪ੍ਰਧਾਨ ਮੰਤਰੀ ਦੇ ਹਮਲੇ ਦੀ ਸਾਜ਼ਿਸ਼ ਸੀਗੀ ਇਹਨਾਂ ਦੀ ਬਹੁਤ ਵੱਡੀ ਸਾਜ਼ਿਸ਼ ਸੀਗੀ ਔਰ ਅਸੀਂ ਤਾਂ ਇਹੀ ਕਹਾਂਗੇ ਕੇਂਦਰ ਸਰਕਾਰ ਨੂੰ ਵੀ ਇਹਨੂੰ ਭੰਗ ਕਰਨਾ ਚਾਹੀਦਾ ਪੰਜਾਬ ਸਰਕਾਰ ਅਤੇ ਕੱਲ੍ਹ ਆਪਣੇ ਰਾਜਪੁਰੇ ਆਪਣਾ ਸੀ ਐੱਮ ਸਾਹਿਬ ਦੀ ਰੈਲੀ ਹੈ ਉਸ ਚੀਜ਼ ਨੂੰ ਤੁਸੀਂ ਮਤਲਬ ਕਿ ਇੱਕ ਆਗੂ ਹੋਣ ਦੇ ਨਾਤੇ ਕਿਸ ਨਜ਼ਰੀਏ ਨਾਲ ਦੇ ਮੈਂ ਇਹਨਾਂ ਦਾ ਵਿਰੋਧ ਕਰਾਂਗਾ ਕੱਲ੍ਹ ਡੱਟ ਕੇ ਚੰਨੀ ਦਾ ਵਿਰੋਧ ਕਰਾਂਗਾ ਗੋਲੀ ਲੱਗਦੀ ਗੋਲੀ ਖਾਵਾਂਗਾ ਇਹਦਾ ਵਿਰੋਧ ਕਰਾਂਗਾ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਦੀਪਕ ਫਿਰਾਨੀ ਹੈ ਮੈਂ ਮਹਾਂਮੰਤਰੀ ਰਾਜਪੁਰਾ ਭਾਰਤੀ ਜਨਤਾ ਪਾਰਟੀ ਤੇ ਕੱਲ ਜੋ ਮੋਦੀ ਸਾਹਿਬ ਦੀ ਰੈਲੀ ਸੀਗੀ ਤੇ ਤੁਸੀਂ ਵੀ ਇੱਥੋਂ ਬੱਸਾਂ ਦਾ ਕਾਫਲਾ ਲੈ ਕੇ ਗਏ ਸੀ ਤਾਂ ਕੱਲ ਦੀ ਰੈਲੀ ਬਾਰੇ ਤੁਹਾਡਾ ਕੀ ਕਹਿਣਾ ਕੱਲ੍ਹ ਸਾਡੀ ਜੋ ਵਿਕਾਸ ਸ਼ਰਮਾ ਜ਼ਿਲ੍ਹਾ ਪ੍ਰਧਾਨ ਹੈਗੇ ਸਾਡੇ ਪਟਿਆਲਾ ਉੱਤਰੀ ਦਿਹਾਤੀ ਦੇ ਉਹਨਾਂ ਦੀ ਰਹਿਨੁਮਾਈ 'ਚ ਬੱਸਾਂ ਗਈਆਂ ਸੀਗੀਆਂ ਜਿਹਦੇ ਵਿੱਚ 20 ਬੱਸਾਂ ਅਤੇ 20 ਕਾਰਾਂ ਗਈਆਂ ਸੀ ਇਹਦੇ ਰਾਜਪੁਰੇ ਤੋਂ ਕਾਫੀ ਘੱਟ ਗਿਆ ਸੀਗਾ ਅਤੇ ਅਸੀਂ ਸਾਰੇ ਹੀ ਮਤਲਬ ਵੱਧ ਚੜ੍ਹ ਕੇ ਉਹਨਾਂ ਦਾ ਮੋਦੀ ਜੀ ਦਾ ਧੰਨਵਾਦ ਕਰਨ ਗਏ ਸੀ ਅਤੇ ਉਹਨਾਂ ਦਾ ਸਵਾਗਤ ਕਰਨ ਗਏ ਸੀ ਉੱਥੇ ਫਿਰੋਜ਼ਪੁਰ ਰੈਲੀ 'ਚ ਅਤੇ ਉੱਥੇ ਜੋ ਸੀਨ ਹੋਇਆ ਉਹਦੇ ਬਾਰੇ ਥੋੜ੍ਹਾ ਦੱਸੋਗੇ ਕਿਉਂਕਿ ਤੁਸੀਂ ਉੱਥੇ ਮੌਜੂਦਾ ਸੀਗੇ ਅਸੀਂ ਜਦ ਉੱਥੇ ਪਹੁੰਚੇ ਜਦ ਜੋ ਪ੍ਰਧਾਨ ਮੰਤਰੀ ਜੀ ਨਾਲ ਹੋਇਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਜੋ ਮੰਦਭਾਗੀ ਘਟਨਾ ਵਰਤੀ ਹੈ ਅਤੇ ਇੱਥੇ ਦੀ ਚੰਨੀ ਸਰਕਾਰ ਨੇ ਜੋ ਇਹ ਮਤਲਬ ਸਿਕਿਉਰਿਟੀ 'ਚ ਅਣਗਹਿਲੀ ਕਰੀ ਹੈ ਅਸੀਂ ਉਸਦੀ ਬਹੁਤ ਹੀ ਨਿੰਦਾ ਕਰਦੇ ਹਾਂ ਕੜੀ ਨਿੰਦਾ ਕਰਦੇ ਹਾਂ ਮਤਲਬ ਅਤੇ ਤੁਹਾਨੂੰ ਕੀ ਲੱਗਦਾ ਇਹ ਚੰਨੀ ਸਾਹਿਬ ਦੇ ਪ੍ਰਸ਼ਾਸਨ ਦੀ ਕੁਛ ਇਹਨਾਂ ਦੀ 100% ਮਿਲੀ ਭਗਤ ਲੱਗਦੀ ਕਿਉਂਕਿ ਜਦ ਇਹ ਹੋਇਆ ਪ੍ਰਧਾਨ ਮੰਤਰੀ ਜੀ ਨਾਲ ਪਹਿਲਾਂ ਤਾਂ ਚੰਨੀ ਸਾਹਿਬ ਕਹਿੰਦੇ ਵੀ ਸਾਨੂੰ ਇਹ ਰੂਟ ਨਹੀਂ ਦਿਆ ਜੀ ਜਦਕਿ ਪ੍ਰਧਾਨ ਮੰਤਰੀ ਜੀ ਦਾ ਰੂਟ ਸਭ ਤੋਂ ਪਹਿਲਾਂ ਪੁਲਿਸ ਨੂੰ ਜਾਣਕਾਰੀ ਸਾਰੀ ਹੁੰਦੀ ਹੈ ਵੀ ਕਿੱਥੇ ਤੋਂ ਉਹਨਾਂ ਨੇ ਜਾਣਾ ਅਤੇ ਉਹ ਕਹਿੰਦੇ ਵੀ ਹੈਲੀਕਾਪਟਰ ਦਾ ਰੂਟ ਸੀ ਤਾਂ ਚੰਨੀ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਹੈ ਸਵੇਰੇ 6 ਵਜੇ ਤੋਂ ਲੈ ਕੇ ਬਾਰਿਸ਼ ਹੋ ਰਹੀ ਸੀ ਹੈਲੀਕਾਪਟਰ ਤਾਂ ਉੜ ਨਹੀਂ ਸਕਦਾ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਰੋਡ ਤੋਂ ਹੀ ਜਾਣਾ ਸੀ ਰੋਡ ਮੈਪ ਉਹਨਾਂ ਨੂੰ ਦਿਆ ਹੋਇਆ ਸੀ ਉਹਨਾਂ ਨੇ ਉਸ ਟਾਈਮ ਮੌਕੇ 'ਤੇ ਜਿਵੇਂ ਉਹਨਾਂ ਨੇ ਕਿਹਾ ਵੀ ਫੋਨ ਵੀ ਕਰੇ ਫੋਨ ਵੀ ਨਹੀਂ ਚੱਕੇ ਤਾਂ ਸਾਹਮਣੇ ਸਾਫ਼ ਸਮਝ ਆਉਂਦਾ ਵੀ ਉੱਥੇ ਨਾ ਕੋਈ ਪ੍ਰਸ਼ਾਸਨ ਦੀ ਵੱਲੋਂ ਕੋਈ ਪ੍ਰਬੰਧ ਸੀਗੇ ਪੁਖਤਾ ਵੀ ਲੋਕਾਂ ਨੂੰ ਕਿਵੇਂ ਹਟਾਉਣਾ ਹੈ ਜਾਂ ਕਿਵੇਂ ਉਹ ਲੋਕ ਆਏ ਕਿਵੇਂ ਉਹਨਾਂ ਨੂੰ ਰੂਟ ਪਤਾ ਲੱਗਾ ਕਾਂਗਰਸ ਦੇ ਕਈ ਮਤਲਬ ਇਹੋ ਜਿਹੇ ਹੈ ਜਿਨ੍ਹਾਂ ਨੇ ਤਾਂ ਟਵੀਟ ਕਰਕੇ ਪੂਰੀ ਚਿੱਠੀ ਪਾਈ ਹੋਈ ਸੀ ਜੋ ਗ੍ਰਹਿ ਮੰਤਰਾਲੇ ਵੱਲੋਂ ਆਉਂਦੀ ਹੈ ਵੀ ਇਹ ਰੂਟ ਹੈ ਉਹ ਟਵਿੱਟਰ 'ਤੇ ਪਾਈ ਹੋਈ ਹੈ ਉਹਨਾਂ ਨੇ ਜਾਂਦੇ ਜਾਂਦੇ ਮੋਦੀ ਸਾਹਿਬ ਥੈਂਕ ਯੂ ਕਰਕੇ ਗਏ ਆ ਉਸ ਥੈਂਕ ਯੂ ਦਾ ਕੀ ਮਤਲਬ ਉਹ ਥੈਂਕ ਯੂ ਦੇਖੋ ਜੀ ਹੁਣ ਉਹ ਦੇਸ਼ ਦੇ ਪ੍ਰਧਾਨ ਮੰਤਰੀ ਹੈ ਜੇ ਉਹਨਾਂ 'ਤੇ ਕੋਈ ਹਮਲਾ ਹੁੰਦਾ ਹੈ ਜਾਂ ਹੋ ਜਾਂਦਾ ਉਸ ਟਾਈਮ ਉਹਨਾਂ ਦੀ ਕੰਡੀਸ਼ਨ ਇੱਕ ਇਹੋ ਜਿਹੀ ਸੀਗੀ ਵੀ ਉਹਨਾਂ ਦਾ ਕਾਫਲਾ ਨਾ ਅੱਗੇ ਜਾਣ ਜੋਗਾ ਸੀ ਨਾ ਪਿੱਛੇ ਜਾਣ ਜੋਗਾ ਸੀ ਜੇ ਉਹਨਾਂ ਦਾ ਕੋਈ ਹਮਲਾ ਹੁੰਦਾ ਜਾਂ ਕੁਛ ਹੁੰਦਾ ਇਹਦਾ ਜ਼ਿੰਮੇਵਾਰ ਕੌਣ ਹੁੰਦਾ ਇਸ ਕਰਕੇ ਉਹਨਾਂ ਨੇ ਜਾਂਦੇ ਜਾਂਦੇ ਏਅਰਪੋਰਟ 'ਤੇ ਇਹ ਗੱਲ ਕਹਿ ਕੇ ਵੀ ਆਪਣੇ ਸੀਐਮ ਨੂੰ ਕਹਿ ਦੇਣਾ ਵੀ ਥੈਂਕ ਯੂ ਕਿਉਂਕਿ ਉਹਨਾਂ ਨੂੰ ਫੋਨ ਕਰਦੇ ਰਹਿ ਗਏ ਉਹਨਾਂ ਦੀ ਸਿਕਿਉਰਿਟੀ ਉਹਨਾਂ ਨੇ ਫੋਨ ਤੱਕ ਨਹੀਂ ਪਿੱਕ ਕਰਿਆ ਸੀਗਾ ਅਤੇ ਜਿਸ ਤਰ੍ਹਾਂ ਕੱਲ੍ਹ ਪੀ ਐੱਮ ਸਾਹਿਬ ਦੀ ਰੈਲੀ ਫਿਰੋਜ਼ਪੁਰ ਸੀਗੀ ਔਰ ਤੁਸੀਂ ਕਾਫੀ ਇੱਥੋਂ ਇੱਕ ਵੱਡੇ ਇਕੱਠ ਨਾਲ ਗਏ ਸੀ ਇਸ ਤਰ੍ਹਾਂ ਹੀ ਰਾਜਪੁਰੇ ਕੱਲ੍ਹ ਸੀ ਐੱਮ ਚੰਨੀ ਸਾਹਿਬ ਦੀ ਰੈਲੀ ਹੈਗੀ ਹੈ ਉਸ ਰੈਲੀ ਨੂੰ ਤੁਸੀਂ ਆਪਣੇ ਐਂਗਲ ਨਾਲ ਕਿੱਦਾਂ ਵੇਖਦੇ ਹੋ ਦੇਖੋ ਇਹ ਤਾਂ ਬਹੁਤ ਹਾਸੇ ਵਾਲੀ ਗੱਲ ਹੈ ਵੈਸੇ ਦੇਖਿਆ ਜਾਏ ਤਾਂ ਸੀ ਐੱਮ ਚੰਨੀ ਜੀ ਤਾਂ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਸਰੇਆਮ ਪ੍ਰੈਸ ਕਾਨਫਰੰਸ ਜਿਹਨੂੰ ਕਹਿੰਦੇ ਆ ਉਹਨਾਂ ਨੇ ਕਰਿਆ ਵੀ ਮੈਂ ਵੀ ਮੇਰੇ ਪੀ ਏ ਸਾਹਿਬ ਕਰੋਨਾ ਪੋਜ਼ਿਟਿਵ ਆਏ ਆ ਅਤੇ ਮੈਂ ਵੀ ਟੈਸਟ ਕਰਾਇਆ ਅਤੇ ਮੈਂ ਰਿਸੀਵ ਕਰਨ ਨਹੀਂ ਗਿਆ ਜਦਕਿ ਪ੍ਰੋਟੋਕਾਲ ਬਣਦਾ ਸੀ ਐੱਮ ਨੂੰ ਜਾਣਾ ਚਾਹੀਦਾ ਸੀ ਰਿਸੀਵ ਕਰਨ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਪਰ ਉਹਨਾਂ ਨੇ ਮਨਾ ਕਰਤਾ ਵੀ ਮੈਂ ਕਰੋਨਾ ਦੀ ਵਜ੍ਹਾ ਤੋਂ ਨਹੀਂ ਜਾ ਪਾਇਆ ਅਤੇ ਕਰੋਨਾ ਕਰਕੇ ਹੀ ਉਹਨਾਂ ਨੇ ਸਾਰੇ ਪ੍ਰੋਗਰਾਮ ਕੈਂਸਲ ਕਰੇ ਅਤੇ ਇੱਥੇ ਆ ਕੇ ਉਹ ਰੈਲੀ ਕਰ ਰਹੇ ਹੈ ਹੁਣ ਕਿਆ ਉਹਨਾਂ ਨੂੰ ਕਰੋਨਾ ਨਹੀਂ ਹੈ ਜਾਂ ਉਹਨਾਂ ਦੇ ਪੀ ਏ ਠੀਕ ਹੋ ਗਏ ਹੈ ਜਾਂ ਉਹਨਾਂ ਦੇ ਜਿਹੜੇ ਵੀ ਸੀ ਐੱਮ ਔਫਿਸ 'ਚ ਅੰਦਰ 2 ਕਰੋਨਾ ਪੋਜ਼ਿਟਿਵ ਆਏ ਹੈ
उन्होंने उस टाइम तो उन्होंने बहाना वही लाया या तो फिर वो फेक सी भी इस करके उन्होंने मनप्रीत बादल जी ने भेजा ये तो उन्होंने सोचना चाहिए। थैंक यू। ओके। रोजगार रोजगार।